स्वागत है किसान वीरों तुहाडा अपने यूट्यूब चैनल ढिलो डेयरी फार्म बरनाला दे विच। सो जिहड़े किसान वीर अपने इस यूट्यूब चैनल दे वीडियो पहली बार देख रहे उन्हें रिक्वेस्ट आ कि अपने यूट्यूब चैनल जो सबसक्राइब कर लियो। सो किसी भी वीर ने इदा दी ऐड करवानी होवे तां मेरा मोबाइल नंबर है 84270198717। सत श्रीकाल भाई जी। सत श्रीकाल जी। हाँ जी भरे, नाम एड्रैस दस्सो अपना। नाम भीरे हरपिंदर सिंह, पिंड गहल, मोबाइल नंबर हैगा 94654 3730। पिंड गहल, जिला बरनाला पै गया। तो जी आप बछी देखी जाने भाई जी, सूआ कड़ा सूई है इस बारे? दूजा सूआ सूई है भाई। ठीक है, दूजा सूआ अपनी घरेलू बैड़ी है? घरेलू। ठीक है, सारे नाग अपने बैड़े ही रखे हैं है, बाकी आ मगर हीफर तैयार हो जाए है। तो कहते भाव ये बैड अपनी हैगी सेल हूँ, सूआ सूई है दूसरा अच। पहले सूए अपने को सी ये? हाँ जी हाँ, अपने कि दुध दिता पहले सूए ने? पहले सूए 20 लीटर दुध। 20 लीटर चली है? हाँ। अज इन कहवा देर हो गया सूई ਸੱਤ ਲੀਟਰ ਪਰ ਟਾਈਮ ਦਾ ਤੇ ਅੰਦਾਜ਼ਾ ਫਿਰ ਕਿ ਨੰਗੂ 20 ਤੋਂ ਪਰ ਆਪਾਂ ਕਹਿੰਦੇ ਵੀ 20 ਮੰਨ ਕੇ ਲੈ ਲੈ ਬੰਦਾ ਬੇਸ਼ੱਕ ਚੋਣ ਚਵਾਤਾਰਾਂ ਤੂੰ 1 ਨੰਬਰ ਆ ਨਿਆਣਾ ਵਗੈਰਾ ਵਧੀਆ ਪਵਾ ਲੈਂਦੀ ਆ। ਠੀਕ ਆ, ਇਹ ਜੇ ਆਪਾਂ ਗੱਲ ਕਰੀਏ ਰੇਟ ਦੀ, ਰੇਟ ਬਾਈ ਜੀ ਦਾ ਕੀ ਰਹਿਣਾ ਹੈਗਾ? ਰੇਟ ਵੀਰ 65000 ਰੁਪਏ ਮਾਨ ਤਾਨ ਮੌਕੇ ਤੇ ਹੋ ਜਾਊਗਾ। ਹਾਂ ਮਾਨ ਤਾਨ ਕਰ ਦਿੰਦੇ, ਤੋੜ ਦਿਓ ਬਾਹਰ ਨੂੰ ਇਹਨੂੰ। ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ ਸਾਫ ਸੁਥਰਾ, ਮਗਰ ਇਹਦੇ ਫੀਮੇਲ ਕਾਹ ਬੱਛੀ ਆ, ਦੂਸਰਾ ਸੂਆ ਸੂਈ ਆ। ਥਣ ਲੇਵਾ ਚੰਗਾ ਸੋਹਣਾ ਸਾਫ ਸੁਥਰਾ ਲੈ ਚੱਲ ਬੰਨ੍ਹ ਕੇ ਵੀਰੇ। ਅਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਫਿਟਿੰਗ ਵਾਲਾ ਲੇਵਾ ਜਮਾਂ, ਕੋਈ ਟੁੱਟਵਾਂ ਲੇਵਾ ਨਹੀਂ, ਕੰਪੈਕਟ ਹਵਾਨੇ ਵੀ ਆ। ਨਿਊ ਜਨਰੇਸ਼ਨ ਨਵੇਂ ਹਾਣ ਦੇ ਵਿੱਚ ਆ ਗਈ, ਦੂਜਾ ਸੂਆ ਸੂਈ ਸਵਾਈ, ਮੁੱਲੇ ਦਾ 65000। ਤੇ ਕੋਈ ਥਣਾ ਦੇ ਵਿੱਚ ਕੋਈ ਦਿੱਕਤ ਕਿਸੇ? ਫੁੱਲ ਗਾਰੰਟੀ ਵਿੱਚ ਹੋ ਕੇ ਲੈ ਜਾਈਏ। ਠੀਕ ਹੈ, ਤੇ ਨੰਬਰ ਬੋਲ ਦਿਓ ਬਾਈ ਜੀ ਦੁਬਾਰੇ ਆਪਣਾ। ਨੰਬਰ ਹੈਗਾ 94654 3730। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਬੈਡ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕੋ, ਕੋਈ ਵਪਾਰ ਦਾ ਕੰਮ ਨਹੀਂ। 5-4 ਬੈਡਾ ਵੀਰ ਦੇ ਘਰ ਹੋਰ ਰੱਖੇ ਹੋਏ, ਇਹ ਫਿਲਹਾਲ ਸੇਲ ਆ। ਪੱਧਰੀ ਚਮੜੀ 'ਚ ਹੈਗੀ ਅਤੇ ਪੂਰੇ ਕੱਦ ਕਾਠ ਵਾਲੀ ਆ। ਕਿਸੇ ਠੰਡ ਦਾ ਕਰਕੇ ਪਸ਼ੂ ਫਿਰ ਬੰਨਣ ਨੂੰ ਆਈ ਜਗ੍ਹਾ। ਠੀਕ ਹੈ, ਬਾਕੀ ਮਗਰ ਫਿਰ ਬੱਚਿਆਂ ਬੁੱਛਿਆਂ ਤਿਆਰ ਹੋਣ ਲੱਗ ਗਏ ਨਾ। ਠੀਕ ਹੈ, ਕਹਿੰਦੇ ਬਾਬਾ 20 ਕਿਲੋ ਮੰਨ ਲਿਆ ਬੰਦਾ, 20 ਤੋਂ ਪਾਰ ਦੁੱਧ ਦਊਗੀ। ਠੀਕ ਆ, 65000 ਕੀਮਤ ਆ। ਆਏ ਬੰਦੇ ਦਾ ਮਾਣ ਤਾਣ ਹੋ ਜਾਊ, ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ